ਮਾਰ ਦਿਆਂਗੇ ਚੱਕ ਦਿਆਂਗੇ ਗੱਲਾਂ ਜੋਗੇ ਨੇ ਵਾਧੂ ਲੜਾਈ ਐਵੇਂ ਮਿੱਟੀ ਜਾਂਦੇ। ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਰਾਈਟਰ ਗਿਆਨ ਦੇ ਵਿੱਚ। ਅੱਜ ਗੱਲਬਾਤ ਕਰਦੇ ਹਾਂ ਜੋ ਘੈਂਟ ਇਫੈਕਟ ਸਕਰੀਨ ਦੇ ਉੱਤੇ ਦੇਖੇ ਇਸ ਤਰ੍ਹਾਂ ਦੀ ਵੀਡੀਓ ਆਪਾਂ ਕਾਈਨਮਾਸਟਰ ਐਪਲੀਕੇਸ਼ਨ ਦੇ ਵਿੱਚ ਕਿਵੇਂ ਬਣਾ ਸਕਦੇ ਹਾਂ। ਜੋ ਆ ਘੈਂਟ ਇਫੈਕਟ ਆ ਆਪਾਂ ਕਿਸ ਤਰ੍ਹਾਂ ਲਾ ਸਕਦੇ ਹਾਂ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੂਰਾ ਦੱਸਾਂਗੇ। ਆਪਣੀ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਜਿਹੜੇ ਵੀਰ ਆਪਣੇ ਵੀਡੀਓ ਅੱਜ ਨਵੇਂ ਦੇਖਣ ਲੱਗੇ ਪਲੀਜ਼ ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਆਪਾਂ ਤੁਹਾਡੇ ਲਈ ਇੱਦਾਂ ਦੀ ਵੀਡੀਓ ਡੇਲੀ ਲੈ ਕੇ ਆਉਂਦੇ ਰਹਿੰਦੇ ਹਾਂ। ਉੱਧਰੋਂ ਸਿੱਧੂ ਮੂਸੇਵਾਲਾ ਨਿਊ ਗਾਣੇ ਕੱਢੀ ਹੁੰਦਾ ਅਤੇ ਉਸ ਤਰ੍ਹਾਂ ਆਪਾਂ ਨਵੇਂ ਇਫੈਕਟ ਪਾ ਕੇ ਸਟੇਟ ਬਣਾਵਾਂਗੇ ਅਤੇ ਤੁਹਾਨੂੰ ਦੱਸਾਂਗੇ। ਨਿਊ ਇਫੈਕਟ ਤੁਹਾਡੇ ਲਈ ਲੈ ਕੇ ਆਵਾਂਗੇ ਅਤੇ ਆਪਣੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਚਲੋ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਅਤੇ 1 'ਤੇ ਜਾ ਕੇ ਆਪਾਂ ਮੀਡੀਆ ਦੇ ਵਿੱਚ ਜਾ ਕੇ ਫੋਟੋ ਸਿਲੈਕਟ ਕਰ ਲਵਾਂਗੇ ਜਿਸ 'ਤੇ ਆਪਾਂ ਬਣਾਉਣਾ ਹੈ। ਸਿੱਧੂ ਮੂਸੇਵਾਲੇ 'ਤੇ ਆਪਾਂ ਫੋਟੋ ਸਿਲੈਕਟ ਕਰਕੇ ਅਤੇ ਇਸ ਨੂੰ ਵਿੱਚ ਕਰ ਲਵਾਂਗੇ ਸੈੱਟ। ਇੱਥੇ ਕਰਕੇ ਅਤੇ ਇਸ ਨੂੰ 28 ਤੱਕ ਰੱਖ ਦਿੰਦੇ ਹਾਂ ਆਪਾਂ। ਇਹਦੀ ਕਲਰ ਐਡਜਸਟਮੈਂਟ ਕਰ ਦਿਆਂਗੇ ਥੋੜ੍ਹੀ ਇਹਨਾਂ ਕਰਕੇ। ਅਤੇ ਹੈਂਡ ਰਾਈਟਿੰਗ 'ਤੇ ਜਾ ਕੇ ਪਹਿਲਾਂ ਹੀ ਆਪਾਂ ਆਪਾਂ ਕਰ ਦਿਆਂਗੇ ਵਾਈਟ ਸਟ੍ਰੋਕ। ਇਹਨਾਂ ਕਰਕੇ ਇਸ ਗਲਫ ਘਟਾ ਦੇਣੀ ਆਪਾਂ 48 ਤੱਕ ਰੱਖ ਦੇਣੀ ਹੈ ਅਤੇ ਇਸ ਨੂੰ ਵਧਾ ਦੇਣਾ ਆਪਾਂ ਪਲੱਸ ਟਿਕ ਕਰਕੇ। ਅਤੇ ਲੇਅਰ 'ਤੇ ਜਾ ਕੇ ਆਪਾਂ ਜੋ ਲਾਇਰਿਕ ਆ ਉਹ ਚੱਕ ਲੈਣਾ ਹੈ ਰਾਈਟ ਸਕਰੀਨ। ਹੁਣ ਇਸਦਾ ਆਪਾਂ ਕਰੋਮਾ ਕੀ ਇਨੇਬਲ ਕਰ ਦਿਆਂਗੇ। ਆ ਚੁੱਕੋ ਸੈੱਟ ਹੈ ਅਤੇ ਇਸਦਾ ਸਾਈਜ਼ ਨਿੱਕਾ ਕਰ ਦੇਣਾ। ਇਹਨਾਂ ਕਰਕੇ ਅਤੇ ਆਪਾਂ ਇਫੈਕਟ ਲਵਾਂਗੇ ਇਸ 'ਤੇ। ਆਹ ਇਫੈਕਟ ਹੈ ਇਸ ਦਾ ਲਿੰਕ 'ਚ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਉੱਥੋਂ ਤੁਸੀਂ ਇਸ ਨੂੰ ਡਾਊਨਲੋਡ ਕਰ ਲਿਓ। ਬਲੈਂਡਿੰਗ 'ਤੇ ਜਾ ਕੇ ਆਪਾਂ ਸਕਰੀਨ ਕਰ ਦੇਣਾ ਅਤੇ ਇਹਦੀ ਕਲਰ ਐਡਜਸਟਮੈਂਟ ਕਰਨੀ ਹੈ ਬਸ। ਇਹਨਾਂ ਕਰਕੇ ਇਸਦਾ ਸਾਊਂਡ ਆਪਾਂ ਬੰਦ ਕਰ ਦਿਆਂਗੇ। ਅਤੇ ਉਸ ਤੋਂ ਬਾਅਦ 'ਚੋਂ ਆਪਾਂ ਅੱਗੇ ਲਾਈਟ ਵਾਲਾ ਇਫੈਕਟ ਲਾਉਣਾ ਸੀ। ਲਾਈਟ ਵਾਲਾ ਇਫੈਕਟ ਲਾ ਦਈਏ ਆਪਾਂ। ਇੱਥੇ ਸੈੱਟ ਹੈ। ਇਸ ਦੇ ਆਪਾਂ ਐਡਜਸਟਮੈਂਟ ਕਰਕੇ ਅਤੇ ਇਸ ਨੂੰ ਥੋੜ੍ਹਾ ਮਾਈਨਸ ਕਰ ਦਿਓ ਆਪਣੇ। ਇਸ ਨੂੰ 95 ਤੱਕ ਰੱਖ ਦਿਓ 95 ਬਸ। ਇਹਨਾਂ ਕਰਕੇ ਅਤੇ ਬਲੈਂਡਿੰਗ 'ਤੇ ਜਾ ਕੇ ਸਕਰੀਨ ਕਰ ਦੇਣਾ ਇਸ ਨੂੰ ਵੀ। ਆਡੀਓ ਦੀ ਬੰਦ ਕਰ ਦੇਣੀ ਹੈ। ਚਾਹ ਦੇਖੋ ਜੋ ਲਾਇਰਿਕ ਆਪਣਾ ਲਾਇਰਿਕ ਨੂੰ ਉੱਤੇ ਕਰ ਦੇਣਾ ਆਪਾਂ। ਜਿਹੜਾ ਉਹ ਥੱਲੇ ਵਾਲਾ ਇਫੈਕਟ ਹੈ ਜੋ ਉੱਤੇ ਰਵੇ ਅਤੇ ਜੋ ਆਪਾਂ ਲਾਈਟ ਵਾਲਾ ਇਫੈਕਟ ਲਾਇਆ ਸੀ ਇਹਨੂੰ ਉੱਤੇ ਕਰ ਦਿਓ। ਆਹ ਦੇਖੋ ਇਹਨਾਂ ਕਰਕੇ ਅਤੇ ਮੈਂ ਆਪਣਾ ਲੋਗੋ ਲਾ ਲਵਾਂਗਾ ਜੀ। ਇਸ ਨੂੰ ਇੱਥੇ ਸੈੱਟ ਕਰਕੇ ਅਤੇ ਇਹਦੀ ਲੈਂਥ ਵੀ ਪੂਰੀ ਵਧਾ ਦੇਣੀ ਹੈ ਜਿਸ ਤੱਕ ਵੀਡੀਓ 26 ਸੈਕਿੰਡ ਦੀ ਆਪਾਂ ਇੰਨਾ ਟਿਕ ਕਰ ਦੇਂਗੇ ਬਸ ਇੰਨਾ ਹੀ। ਆਹ ਦੇਖੋ ਇੰਨਾ ਹੋ ਗਿਆ। ਅਤੇ ਆਪਾਂ ਇਸ 'ਤੇ ਉੱਤੇ ਬੋਰਡਰ ਲਾਉਣਾ ਭੁੱਲ ਗਏ, ਬੋਰਡਰ ਲਾ ਦਈਏ ਆਪਾਂ ਜੋ ਆਪਾਂ ਆਪਣੀ ਹਰੇਕ ਵੀਡੀਓ 'ਤੇ ਲਾ ਦਿੰਦੇ ਹਾਂ। ਕਿੱਧਰ ਗਿਆ ਬਲੈਂਡਿੰਗ 'ਤੇ ਜਾ ਕੇ ਸਕਰੀਨ ਕਰ ਦੇਣਾ ਹੈ ਇਹਨੂੰ। आ चुको अपने प्यार है। मार देंगे चक देंगे गल्ला जोगे
ਜਾਂਦੇ ਨੇ। ਤੇ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਇੱਦਾਂ ਦੀ ਤੁਹਾਡੇ ਲਈ ਵੀਡੀਓ ਡੇਲੀ ਲੈ ਕੇ ਹੁੰਦਾ ਰਹਿੰਦੇ ਹਾਂ। ਤੇ ਆਪਾਂ ਨੂੰ ਵੀਡੀਓ ਨੂੰ ਲਾਈਕ ਕਰ ਦਿਓ, ਉਸ ਨਾਲ ਆਪਾਂ ਮੋਟੀਵੇਟ ਹੋ ਜਾਂਦੇ ਹਾਂ। ਅਤੇ ਕਮੈਂਟ ਕਰਕੇ ਤੁਸੀਂ ਦੱਸੋਗੇ ਤਾਂ ਇਸ ਤੋਂ ਪਤਾ ਲੱਗ ਜਾਂਦਾ ਆਪਣੀ ਵੀਡੀਓ ਦੇ ਵਿੱਚ ਕਿੱਥੇ ਕਮੀ ਹੈ। ਆਪਣੀ ਵੀਡੀਓ ਨੂੰ ਆਪਾਂ ਐਕਸਪੋਰਟ ਕਰ ਲੈਂਦੇ ਹਾਂ।